जी सजनों सानू एक मोटरसाइकिल दे उत्ते ऐसा जवान मिलिया कि उन्हें पिछे भी बड़ा कुछ लद्या दा ते मोटरसाइकिल दी हालत तुसीं वेख सकदे हो टुटी भज्जी है ते मेरे वीर दा हाथ जिहड़ा वह भी नहीं हैगा ते उस हाथ अपना बाजू दे नाल उन्हें दातर लटकाया ते मोटरसाइकिल भी चलांदा पिया पिछे भी वजाने दातर भी फड़िया दा इहनू पुछने आ कि इन्ना कुछ क्यों कर किस तरह कर लैंदा। अस्सलाम वालेकुम। वालेकुम सलाम। की हाल वीरे? ठीक ठाक भाई ने। ते वीरे सब तो पहले तुहानू इह तुसीं दस्सो कि किंज होया मामला? इह ढोके च आए पठे कुतरने सुनदे पए हो पिंडां दे जिहड़े नौजवान ने इंज मेहनतां करदे ने कि टोके दे विच हत्थ आ गए ते हाथ जिहड़ा ओह लथ गया ते की पता नहीं लगा तुहानू? नहीं भाई ने जदों सट्ट मुकदरां च होए ना उदों पता नहीं चलदा। किन्नी देर हो गई वीरे नूं? इह 2 साल हो चले जे 2-2.5 साल हो चले। 2 साल हो गए। हांजी नाल किराने दी दुकान पाई है मैं। अच्छा हांजी ਇਹ ਤੇ ਮੇਰਾ ਬਾਊ ਵੇਖ ਕੇ ਸੁਣ ਕੇ ਤੇ ਬੜਾ ਦੁੱਖ ਲੱਗਾ ਕਿ ਅੱਲਾਹ ਤਾਲਾ ਇਹੋ ਜਿਹੀ ਸੱਟ ਜਿਹੜੀ ਉਹ ਕਿਸੇ ਨੂੰ ਵੀ ਨਾ ਦੇਵੇ। ਹਾਂਜੀ ਤੇ ਤੁਸੀਂ ਇਹ ਕਿੰਜ ਚਲਾ ਲੈਂਦੇ ਹੋ ਮੋਟਰਸਾਈਕਲ ਇੱਕ ਹੱਥ ਦੇ ਨਾਲ ਤੁਸੀਂ ਇਹ ਵੀ ਫੜਿਆ ਦਾ ਪਿੱਛੇ ਵਜ਼ਨ ਵੀ ਕਾਫੀ ਜ਼ਿਆਦਾ ਲੱਦਿਆ ਦਾ ਮਤਲਬ ਕਿ ਆਪ ਹੀ ਸਮਾਨ ਲਿਆਉਂਦੇ ਹੋ ਜਾ? ਹਾਂਜੀ ਸਰ ਆਪ ਹੀ ਲਿਆਈਦਾ ਜੀ। ਅੱਛਾ ਤੇ ਬਾਜਾ ਸਾਹਿਬ ਇਹ ਉਹਨਾਂ ਲੋਕਾਂ ਵਾਸਤੇ ਮੈਸੇਜ ਜਿਹੜੇ ਲੋਕ ਮਾਸਾ ਕੁ ਇੱਕ ਤੋਂ ਕਈ ਆਪਣਾ ਜ਼ਾ ਦਾ ਥੋੜ੍ਹਾ ਬਹੁਤਾ ਨੁਕਸਾਨ ਹੋਇਆ ਹੁੰਦਾ ਨਾ ਤੋ ਦੁਕਾਨਾਂ ਦੇ ਉੱਤੇ ਜਾ ਕੇ ਤੇ ਉਹ ਮੰਗਣਾ ਸ਼ੁਰੂ ਕਰ ਦਿੰਦੇ ਨੇ। ਇਹ ਬੱਚਾ ਬਹੁਤ ਵੱਡੀ ਉਹਨਾਂ ਵਾਸਤੇ ਇੱਕ ਇਹ ਨਿਸ਼ਾਨੀ ਹੈ। ਵੇਖੋ ਇਸ ਬੱਚੇ ਦਾ ਬਾਜ਼ੂ ਕੱਟ ਚੁੱਕਿਆ ਅਗਲਾ ਹੱਥ ਜਿਹੜਾ ਤੇ ਫਿਰ ਵੀ ਇਹ ਮਿਹਨਤ ਕਰਦਾ ਪਿਆ ਤੇ ਉਹਨਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਜਿਹੜਾ ਬਿਲਾ ਵਜ੍ਹਾ ਐਂ ਦੇ ਕੰਮ ਕਰਦੇ ਨੇ ਮਿਹਨਤ ਕਰਨੀ ਚਾਹੀਦੀ ਹੈ ਇਸ ਬੱਚੇ ਦੀ ਤਰ੍ਹਾਂ। ਹਾਂਜੀ ਮਿਰਜ਼ਾ ਸਾਹਿਬ ਇਹੋ ਹੀ ਗੱਲ ਹਕੀਕਤ ਹੈ ਕਿ ਤੁਸੀਂ ਸ਼ਹਿਰਾਂ 'ਚ ਵੜ ਜਾਓ ਤੇ ਮੰਗਣ ਵਾਲੇ ਇੰਨੇ ਕੁ ਆਏ ਚੰਗੇ ਭਲੇ ਹੱਡੇ ਕੱਟੇ ਹੁੰਦੇ ਨੇ ਤੇ ਤੁਸੀਂ ਇਹ ਸਾਡਾ ਭਾਈ ਵੇਖੋ ਹੱਥ ਇੱਕ ਨਹੀਂ ਹੈਗਾ ਟੋਕੇ ਚ ਆ ਕੇ ਲੱਥ ਗਿਆ ਹੱਥ ਤੇ ਲੇਕਿਨ ਆਪਣੀ ਮਿਹਨਤ ਮਜ਼ਦੂਰੀ ਕਰਕੇ ਤੇ ਆਪਣਾ ਜਿਹੜਾ ਪੇਟ ਪਾ ਲੈਂਦੇ ਆ ਤੇ ਆਪਣੇ ਭਾਈਆਂ ਆਪਣਾ ਜਿਹੜੇ ਭਾਈ ਨੇ ਛੋਟੇ ਨੇ ਤੇ ਉਹਨਾਂ ਦਾ ਵੀ ਖਿਆਲ ਰੱਖਦੇ ਉਹਨਾਂ ਨੂੰ ਵੀ ਮਜ਼ਦੂਰੀ ਕਰਕੇ ਖਵਾਉਂਦਾ ਪਿਆ ਮੰਗਣ ਤੇ ਨਹੀਂ ਗਿਆ। ਠੀਕ ਹੈ ਤੇ ਅਗਰ ਤੁਹਾਡੇ ਵਿੱਚ ਜਜ਼ਬਾ ਤੇ ਤੁਸੀਂ ਫਿਰ ਮਸਲਾ ਕਿ ਵਕਤ ਦੇ ਨਾਲ ਵੀ ਮੁਕਾਬਲਾ ਕਰ ਸਕਦੇ ਹੋ ਤੇ ਬਹੁਤ ਮਿਹਰਬਾਨੀ ਬਹੁਤ ਸ਼ੁਕਰੀਆ।